हेलो जी, सत श्री अकाल जी सारिआं नूं। पंजाबी डिश चैनल विच तुहाडा स्वागत है जी। आ जाओ जी, आपां पकौड़े बनाइए ते खाइए। ते इह मैं थोड़े जिहे बेसण दे नाल चार पंज तरहां दे पकौड़े बनाए आ, ते सारिआं ने बनाए होणे अज दिवाली वाले दिन। मैं कल बनाए सी जी, वीडियो भी कल बनाई सीगी, पर मेरे कोल पा नहीं होई, टाइम नहीं लग्गिआ, ते मैं वीडियो अज पाउण लगी हाँ। थोड़े जिहे बेसण दे नाल आपां चार पंज तरह के पकौड़े जिहड़े बना के आप तैयार किए आ। पकौड़े बड़े वधिया बने जी, बड़े टेस्टी बने आ, क्योंकि कल बनाए सी, बना के खा लए सी आपां। आ लो जी, एक पासे मैं तेल गर्म रख दिता, दूजे पासे वह बेसण देख लो, एक कौली मैं बेसण की पाई, वह ज़्यादा नहीं बेसण पाया मैं। नमक पा दिता, जीरा पा दिता, वो मैं गर्म मसाला पा दिता, ये मीठा सोडा पाया जी। मैं दही नहीं पाया, मीठा सोडा पाया चम्मच का, मैं चौथा हिस्सा चुटकी क पाया बस। ये मैं देगी लाल मिर्च पा दिती है, ये दी लुक वधिया आती है, तो वह मैं पा दिता जी। चाट मसाला थोड़ा जिहा विच, ये हरी मिर्च मैं पीस के रखी हुई सी, बस नॉर्मल जिहियां चीज़ां आपां पाईआं जिन्नियां घर दे विच अपने हुंदियां हियां। ते तेल मैं थोड़ा जिहा ज़्यादा पाया अज, क्योंकि आपां चार पंज तरह के पकौड़े बनाने आ। तो लो भी थोड़ा थोड़ा पानी पा के आप बेसण जिहड़ा आ चंगी तरह इहनू घोल लैने आ। इधर अपना तेल जिहड़ा गर्म हो गया आ, ते हुण इहनू आप पतला कर दे तेल नू। बेसण अपना जिहड़ा इधर पहले ही आप रला के रख दिता। मैं थोड़ा जिहा इहदे विच दुध पाया जी, चार पंज चार क चम्मच होने आ। इहदे नाल जिहड़े पकौड़े उहनां दा टेस्ट बहुत वधिया बन जांदा आ, जिद्दां आप पनीर दे पकौड़े बनाने आ उदां दा टेस्ट इहदा बन जांदा। तो मैं दही नहीं पाया, दही की जगह मैं मिठा सोडा पाया चुटकी एक, तो दुध पाया मैं थोड़ा जिहा दुध पाया, उहदे नाल मैं बेसण रलाया, पहला पानी ना रला लिया, थोड़ा जिहा दुध पा लिया। ये मैं नमक जिहड़ा पानी दे विच घोल के रखिया, मैं पहला भी यही दस्सिया सी, मैं जदों भी पकौड़े बनानी ब्रैड बनानी तेल नूं पतला करदी हाँ, बिल्कुल पकौड़िया दे विच तेल नहीं रचता। तो तेल अपना पहला गर्म हो गया सी, फिर मैं गैस नूं घट कर लिया। हुण मैं देख लो, मैं चार कुवारी जिहड़ा थोड़ा थोड़ा पानी ये पाया नमक वाला, ये तेल जिहड़ा अपना पतला हो जाता, पकौड़िया च ब्रैड च बिल्कुल भी नहीं रचता है। तो तुसी भी जदों बनाउने एक बार ट्राई करके देखियो तुसी भी, तो बिल्कुल तेल नहीं रचूगा पकौड़िया च। गोभी जिहड़ी मैं कट के पतली पतली धो के रख ली सी, बेसण अपना जिहड़ा वो तैयार आ, ते तेल अपना पहला आपां ज़्यादा गर्म किया सी, फिर उहनूं मैं गैस नूं घट कर दिता। तो हुण आपां गोभी नूं जिहड़ी पावांगे विच, पहला आपां गोभी वाले पकौड़े बनाने आ, ते इस तों बाद फिर आपां तीन चार तरह के पकौड़े बनाने आ जी। लो आपां गोभी दे एक वारी पा दित्ते आ, पहला आपां कल्ली गोभी दे पकौड़े बनाने आ, ते बाकी रहिंदी जिहड़ी दूजी वारी पा देवांगे। वीडियो मैं कल पाउणी सी जी, ते कल आपां दिवाली करके थोड़े बिजी सीगे, ते सारे पासे जाणा भी हुंदा आ, तो घर भी बनाना हुंदा समान, इस करके मेरे कोल कल वीडियो पा नहीं हुई। लो जी, एक बारी पकौड़े अपने जिहड़े गोभी दे बड़े टेस्टी बन के आ, नरम पोले पकौड़े बन के जिहड़े तैयार हो गए अपने। तो दूजी बार जिहड़ी रहिंदी आ गोभी, आपां उह वी विच सट ली बेसण दे, इसे बेसण दे विच आपां सारे पकौड़े बनाने आ। एक कौली मैं बेसण दी पाई आ, ज़्यादा ज़्यादा एक पाई आ बेसण होगा यह, तो ये आपां बनाने सारे पकौड़े, होर बेसन नहीं आपां घोलना। जिहड़ी रहिंदी सी गोभी आपां उह वी पा दित्ती आ इहदे विच, इहनां नूं भी पा के बना के आपां कढ लैंदे आ। जद ते अपने ये पकौड़े तैयार हुंदे उदों तक आपां इक आलू कट लैंदे आ, मैं छिल के रखिया आलू भी प्याज भी, तो वह आपां लो अपने पकौड़े जिहड़े उह वी गोभी दे हो चले आ। तो आ आलू जिहड़ा एक आलू दे आपां बनावांगे, दो आलू छिले उह ज़्यादा हो जाने आ। तो बड़ा मैं आलू लिया सी बड़े साइज़ का, उन्हूं लंबे पीसां दे विच पूरा पूरा पीस कट लैना मैं, तो बस इक्को आलू दे आपां बनाने आ। जे दोनों दे बनाए ज़्यादा हो जाने, गोभी वाले भी ज़्यादा हो गए, तो साडी फैमिली जिहड़ी आ छोटी जिही आ, इस करके बहुते ज़्यादा बना के फिर की करने आ ना, इस करके आपां लो जी अपने आ गोभी वाले जिहड़े ये भी तैयार हो गए, इन्हां नूं आपां कढ लैने आ। तो बाद चा आलू वाले बनाने, इसे बेसण दे विच आपां चार पंज तरह के पकौड़े बनाने हैं जी। लो जिहड़ा आलू कट के सुट्टिया सी विच बेसण दे, उहनूं हुण आपां पा लैने आ। तो गैस नूं मैं पहला घट कीता सी, हुण थोड़ी जिहा तेज़ कर लैने आ, ते बहुत वधिया इह बण के पकौड़े तैयार हुंदे जी। अगर साडी वीडियो तुहानूं वधिया लगदी हुंदी तां प्लीज़ इहनूं लाइक शेयर कमेंट करिया करो,
ਜਿਨ੍ਹਾਂ ਨੇ ਪਹਿਲਾਂ ਸਬਸਕ੍ਰਾਈਬ ਕੀਤਾ ਦੁਬਾਰਾ ਨਾ ਕਰਿਆ ਕਰੋ, ਜਿਹੜੇ ਨਵੇਂ ਵਿਊਵਰ ਜੁੜਦੇ ਆ ਅਤੇ ਉਹ ਸਬਸਕ੍ਰਾਈਬ ਕਰ ਦਿਆ ਕਰੋ, ਪਲੀਜ਼ ਬੈੱਲ ਵਾਲਾ ਬਟਨ ਵੀ ਦਬਾਇਆ ਕਰੋ, ਅਤੇ ਤੁਹਾਡੇ ਸਬਸਕ੍ਰਾਈਬ ਕਰਨ ਦੇ ਨਾਲ ਸਾਨੂੰ ਹੌਸਲਾ ਮਿਲਦਾ ਆ, ਅਤੇ ਉਹਦੇ ਨਾਲ ਹੀ ਫਿਰ ਅਸੀਂ ਅੱਗੇ ਤੋਂ ਅੱਗੇ ਹੋਰ ਕੰਮ ਕਰ ਸਕਦੇ ਹਾਂ, ਹੋਰ ਵੀਡੀਓ ਬਣਾ ਸਕਦੇ ਹਾਂ। ਲਓ ਜੀ, ਜਦੋਂ ਤੱਕ ਆਪਣੇ ਆਲੂ ਜਿਹੜੇ ਆ ਇਹ ਤਿਆਰ ਹੁੰਦੇ, ਆਪਾਂ ਇੱਕ ਪਿਆਜ਼ ਛਿੱਲ ਕੇ ਰੱਖਿਆ ਆ ਉਹਨੂੰ ਉਦੋਂ ਤੱਕ ਆਪਾਂ ਕੱਟ ਲੈਂਦੇ ਹਾਂ। ਅਤੇ ਮੈਂ ਤਾਂ ਜੀ ਸਬਜ਼ੀ ਵੀ ਇੱਦਾਂ ਬਣਾ ਦੀ ਹੁੰਦੀ ਹਾਂ, ਪਿਆਜ਼ ਕੱਟ ਕੇ ਤੜਕਾ ਲਾਉਣ ਲੱਗ ਜਾਣਾ ਆ, ਜਦ ਤੱਕ ਤੜਕਾ ਆਪਣਾ ਪਿਆਜ਼ ਭੁੱਜਣਾ ਉਦੋਂ ਤੱਕ ਬਾਕੀ ਸਮਾਨ ਨਾਲ ਤਿਆਰ ਕਰ ਲੈਣਾ, ਜਦ ਤੇ ਪੂਰਾ ਤੜਕਾ ਤਿਆਰ ਹੁੰਦਾ ਉਦੋਂ ਤੱਕ ਆਪਾਂ ਸਬਜ਼ੀ ਕੱਟ ਲਈਦੀ ਆ। ਆ ਲਓ ਜੀ, ਇੱਕ ਪਿਆਜ਼ ਆਪਾਂ ਛਿੱਲ ਕੇ ਰੱਖਿਆ ਸੀ, ਇਹਨੂੰ ਮੈਂ ਪੂਰੇ ਪੂਰੇ ਪਿਆਜ਼ ਨੂੰ ਇੱਦਾਂ ਕੱਟਣਾ, ਇੱਦਾਂ ਆਪਾਂ ਇਹਦੇ ਪਕੌੜੇ ਬਣਾਉਣੇ, ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਪਕੌੜੇ ਇਹ ਇੱਦਾਂ ਹੀ। ਬੈਂਗਣਾਂ ਦੇ ਵੀ ਮੈਂ ਇੱਦਾਂ ਬਣਾਉਂਦੀ ਹੁੰਦੀ ਹਾਂ, ਪੂਰੇ ਬੈਂਗਣ ਨੂੰ ਇੱਦਾਂ ਸਾਫ ਤੇ ਨੂੰ ਕੱਟਣਾ ਆ, ਅਤੇ ਇੱਦਾਂ ਵੱਡੇ ਵੱਡੇ ਪੀਸਾਂ ਦੇ ਵਿੱਚ ਛੋਟੇ ਛੋਟੇ ਪੀਸ ਨਹੀਂ ਕਰਨੇ। ਉੱਧਰ ਆਪਣੇ ਆਲੂ ਦੇ ਪਕੌੜੇ ਜਿਹੜੇ ਤਿਆਰ ਹੋ ਚੱਲੇ ਆ, ਅਤੇ ਆਪਾਂ ਇਹ ਜਿਹੜੇ ਪਿਆਜ਼ ਕੱਟੇ ਆ, ਅਤੇ ਫਿਰ ਆਪਾਂ ਬਾਅਦ 'ਚ ਇਹ ਪਾ ਦਾਂਗੇ। ਆਲੂ ਦੇ ਆਪਾਂ ਕੱਢ ਲਏ ਆ, ਉਹੀ ਬੇਸਣ ਜਿਹੜਾ ਬਸ ਉਹੀ ਬਚੇ, ਆਪਾਂ ਉੱਚੇ ਬਣਾਉਣੇ ਸਾਰੇ। ਅਤੇ ਲਓ ਜੀ, ਆਪਾਂ ਇੱਕ ਇੱਕ ਪੀਸ ਕਰਕੇ ਪਿਆਜ਼ ਜਿਹੜੇ ਉਹ ਵੀ ਪਾ ਦਿੰਦੇ, ਦੇਖਿਓ ਕਿੰਨੇ ਵਧੀਆ ਬਣ ਕੇ ਪਕੌੜੇ ਇਹ ਤਿਆਰ ਹੁੰਦੇ ਆ ਪਿਆਜ਼ ਦੇ ਵੀ। ਅਤੇ ਆਪਾਂ ਹੋਰ ਕੋਈ ਬਣਾਉਣੇ ਸ਼ਿਮਲਾ ਮਿਰਚ ਦੇ ਜਾਂ ਹੋਰ, ਉਹ ਵੀ ਆਪਾਂ ਇੱਦਾਂ ਬਣਾ ਲੈਣੇ ਸੀ, ਪਰ ਮੈਂ ਤਾਂ ਇਹੀ ਬਣਾਏ, ਆਲੂ ਪਿਆਜ਼ ਗੋਭੀ, ਅਤੇ ਥੋੜ੍ਹੇ ਦੋ ਕੁ ਬ੍ਰੈਡ ਬਣਾ ਲਵਾਂਗੇ, ਹਰੀਆਂ ਮਿਰਚਾਂ ਦੇ ਬਣਾ ਲਵਾਂਗੇ। ਲਓ ਜੀ, ਆਪਾਂ ਇਹ ਵੀ ਸਾਰੇ ਜਿੰਨੇ ਵੀ ਪੀਸ ਹੈਗੇ ਇੱਕ ਪਿਆਜ਼ ਦੇ ਹੋਏ, ਆਪਾਂ ਉਹ ਵੀ ਪਾ ਦੇਣੇ ਆ। ਹੁਣ ਇਹ ਤੋਂ ਬਾਅਦ ਆਪਾਂ ਹਰੀਆਂ ਮਿਰਚਾਂ ਦੇ ਬਣਾਉਣੇ ਆ, ਅਤੇ ਵੈਸੇ ਕੌੜੀਆਂ ਹੁੰਦੀਆਂ ਪਰ ਜਦ ਆਪਾਂ ਪਕੌੜੇ ਬਣਾ ਲਈਦੇ ਤੇਲ 'ਚ ਤਲ ਹੋ ਜਾਂਦੀਆਂ, ਫਿਰ ਕੌੜੀਆਂ ਨਹੀਂ ਹੁੰਦੀਆਂ, ਬੜੇ ਵਧੀਆ ਟੇਸਟੀ ਲੱਗਦੇ ਉਹ ਵੀ ਪਕੌੜੇ ਆਪਣੇ। ਤੁਸੀਂ ਇਹਨਾਂ ਦੇ ਨਾਲ ਹਰੀ ਚਟਨੀ ਬਣਾ ਲਓ, ਅਤੇ ਦੂਸਰੀ ਟਮਾਟੋ ਸੌਸ ਲੈ ਲਓ, ਇਮਲੀ ਦੀ ਚਟਨੀ ਬਣਾ ਲਓ, ਜਿਹੜੀ ਤੁਹਾਨੂੰ ਪਸੰਦ ਆ, ਅਤੇ ਉਹ ਬਣਾ ਕੇ ਖਾ ਸਕਦੇ ਹਾਂ। ਹਲੋ ਜੀ, ਆਹ ਦੋ ਕੁ ਪਿਆਜ਼ਾਂ ਦੇ ਉੱਤੋਂ ਇੱਕ ਇੱਕ ਪੀਸ ਲੈ ਗਿਆ ਸੀ, ਉਹ ਆਪਾਂ ਇੱਦਾਂ ਪਾ ਦਿੱਤੇ ਆ, ਅਤੇ ਹੁਣ ਆਪਾਂ ਜਦੋਂ ਤੱਕ ਇਹ ਤਿਆਰ ਹੁੰਦੇ ਉਦੋਂ ਤੱਕ ਆਪਾਂ ਹਰੀਆਂ ਮਿਰਚਾਂ ਧੋ ਕੇ ਮੈਂ ਰੱਖੀਆਂ ਉਹਨਾਂ ਨੂੰ ਇਹਦੇ ਵਿੱਚ ਰਲਾ ਲੈਂਦੇ ਹਾਂ, ਅਤੇ ਦੇਖਿਓ ਬੜੇ ਵਧੀਆ ਬਣ ਕੇ ਸਾਰੇ ਪਕੌੜੇ ਤਿਆਰ ਹੁੰਦੇ, ਆਪਾਂ ਬਾਅਦ 'ਚ ਸਾਰੇ ਇਕੱਠੇ ਕਰਕੇ ਦਿਖਾਉਣੇ ਤੁਹਾਨੂੰ। ਅਤੇ ਆ ਲਓ ਜੀ, ਉਹੀ ਬੇਸਣ ਵਾ, ਉਹਦੇ ਵਿੱਚ ਆਪਾਂ ਸਾਰੇ ਬਣਾਉਣੇ ਆ। ਆ ਜਿਹੜੀਆਂ ਮਿਰਚਾਂ ਆ ਇਹ ਵੀ ਆਪਾਂ ਬੇਸਣ ਇੱਦਾਂ ਲਵੇੜ ਕੇ ਪਾ ਦੇਣੀਆਂ ਵਿੱਚ, ਥੋੜ੍ਹੇ ਬਣਾਉਣੇ ਮੈਂ, ਮਿਰਚਾਂ ਦੇ ਜ਼ਿਆਦਾ ਨਹੀਂ ਬਣਾਉਣੇ। ਅਤੇ ਆ ਲਓ, ਆਪਾਂ ਜਿਹੜੀਆਂ ਆਈਟਮਾਂ ਕਈ ਬਣਾ ਲੈਣੀਆਂ ਬਣਾਉਣੀਆਂ ਆਪਾਂ ਥੋੜ੍ਹੀਆਂ ਥੋੜ੍ਹੀਆਂ, ਦਿਵਾਲੀ ਕਰਕੇ ਸਫਾਈਆਂ ਦਾ ਵੀ ਹੁੰਦਾ ਕੰਮ, ਅਤੇ ਹੋਰ ਵੀ ਘਰ ਦੇ ਕੰਮ ਬਹੁਤ ਹੁੰਦੇ, ਇਸ ਕਰਕੇ ਮੇਰੇ ਕੋਲ ਕਈ ਦਿਨ ਵੀਡੀਓ ਪਾਈ ਨਹੀਂ ਹੋਈ। ਅਤੇ ਅੱਜ ਮੈਂ ਕਿਹਾ ਚੱਲ ਆਪਾਂ ਦਿਵਾਲੀ 'ਤੇ ਪਕੌੜੇ ਬਣਾਏ ਆ, ਅਤੇ ਇਹੀ ਵੀਡੀਓ ਪਾ ਦਿੰਦੇ ਹਾਂ। ਹੁਣ ਥੋੜ੍ਹੇ ਜਿਹੇ ਫ੍ਰੀ ਹੋ ਕੇ ਫਿਰ ਆਪਾਂ ਹੋਰ ਵੀਡੀਓ ਨਵੀਆਂ ਬਣਾ ਕੇ ਪਾਵਾਂਗੇ, ਅਤੇ ਪਲੀਜ਼ ਸਾਨੂੰ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਵਾ। ਆਹ ਦੇਖੋ, ਆਪਾਂ ਜਿਹੜੇ ਮਿਰਚਾਂ ਨੇ ਇਹਨਾਂ ਨੂੰ ਹਿਲਾਈ ਜਾਣਾ, ਜੇ ਆਪਾਂ ਛੱਡ ਦੇਵਾਂਗੇ ਸੜ ਜਾਣੀਆਂ ਇਹਨਾਂ ਪਕੌੜਿਆਂ ਨੂੰ, ਆਪਾਂ ਦੂਜੇ ਤਾਂ ਆਪਾਂ ਪਾ ਕੇ ਛੱਡ ਵੀ ਸਕਦੇ, ਇਹਨਾਂ ਨੂੰ ਨਹੀਂ ਛੱਡ ਸਕਦੇ, ਇਹਨਾਂ ਨੂੰ ਆਪਾਂ ਹਿਲਾਈ ਜਾਣਾ ਆ, ਅਤੇ ਆਪਾਂ ਉਹ ਕੱਢ ਲਏ। ਅਤੇ ਹੁਣ ਆਪਾਂ ਇਹਦੇ ਵਿੱਚ ਦੋ ਕੁ ਬ੍ਰੈਡ ਬਣਾ ਲਵਾਂਗੇ। ਦੇਖੋ ਬੇਸਣ ਆਪਣਾ ਉਹੀ ਸੀ ਇੱਕ ਕੌਲੀ, ਬਸ ਆਪਾਂ ਉਹਦੇ ਵਿੱਚ ਸਾਰੇ ਬਣਾਏ ਆ। ਮੈਂ ਦੋ ਪੀਸ ਬ੍ਰੈਡ ਦੇ ਜਿਹੜੇ ਉਹਨਾਂ ਦੇ ਚਾਰ ਕਰ ਲਏ ਆ ਮੈਂ, ਅਤੇ ਬਸ ਉਹੀ ਦੇਖੋ ਤੇਲ ਵੀ ਆਪਣਾ ਕਿੰਨੇ ਆਪਾਂ ਪਕੌੜੇ ਬਣਾਏ ਆ, ਤੇਲ ਆਪਣਾ ਬਿਲਕੁਲ ਘੱਟ ਜੜਿਆ ਕਿਉਂਕਿ ਆਪਾਂ ਪਤਲਾ ਕੀਤਾ ਸੀ। ਜੇ ਆਪਣਾ ਤੇਲ ਸੰਘਣਾ ਹੋਊਗਾ ਪਕੌੜਿਆਂ ਦੇ ਵਿੱਚ ਜਾਈ ਜਾਊਗਾ, ਅਤੇ ਤੇਲ ਆਪਣਾ ਬਿਲਕੁਲ ਸੜ ਜਾਣਾ ਹੈ। ਤੇਲ ਆਪਣਾ ਦੇਖੋ ਉੱਨੇ ਦਾ ਉੱਨਾ ਹੀ ਆ, ਬਹੁਤ ਘੱਟ ਤੇਲ ਸੜਦਾ, ਪਤਲਾ ਕਰਕੇ ਤੁਸੀਂ ਵੀ ਅਤੇ ਬਣਾਓ, ਅਤੇ ਤੇਲ ਆਪਣਾ ਬਹੁਤ ਬੱਚਤ ਹੁੰਦੀ ਤੇਲ ਦੀ। ਅਤੇ ਆ ਜਿਹੜਾ ਆਪਣਾ ਬੇਸਣ ਬਚਿਆ ਉਹ ਆਪਾਂ ਹੁਣ ਜ਼ਿਆਦਾ ਜ਼ਿਆਦਾ ਇਹਨਾਂ ਬ੍ਰੈਡਾਂ ਦੇ ਉੱਤੇ ਲਾ ਦੇਵਾਂਗੇ। ਬੇਸਣ ਹਾਲੇ ਵੀ ਆਪਣਾ ਬਚ ਗਿਆ ਸੀ, ਹੋਰ ਵੀ ਬਣਾ ਸਕਦੇ ਸੀ ਆਪਾਂ। ਹੁਣ ਮੈਂ ਸਾਰਾ ਇਕੱਠਾ ਕਰਕੇ ਇਹਨਾਂ ਬ੍ਰੈਡਾਂ ਦੇ ਉੱਤੇ ਆਪਾਂ ਲਾ ਦੇਣਾ ਆ, ਥੋੜ੍ਹੇ ਮੋਟੇ ਹੋ ਜਾਊਗੇ ਬਸ। ਅਤੇ ਆ ਲਓ ਜੀ, ਇਹ ਤਾਂ ਮੋਟੇ ਹੋਏ, ਥੋੜ੍ਹੇ ਜਿਹੇ ਜਿਹੜੇ ਬੇਸਣ ਸੀ ਆਪਾਂ ਉਹ ਇਕੱਠਾ ਕਰਕੇ ਲਾ ਦਿੱਤਾ ਸੀ ਉੱਪਰ। ਅਤੇ ਦੇਖੋ ਸਾਰੇ ਪਕੌੜੇ ਆਪਾਂ ਬਣਾ ਕੇ ਫਿਰ ਆਪਾਂ ਟਰੇ ਦੇ ਵਿੱਚ ਇੱਕ ਰੱਖਦੇ ਹਾਂ, ਅਤੇ ਰੱਖ ਕੇ ਤੁਹਾਨੂੰ ਦਿਖਾਉਂਦੇ ਹਾਂ। ਤੁਸੀਂ ਹਰੀ ਚਟਨੀ ਬਣਾ ਲਓ, ਧਨੀਏ ਦੀ ਬਣਾ ਲਓ, ਪੁਦੀਨੇ ਦੀ ਬਣਾ ਲਓ, ਅਤੇ ਟਮਾਟੋ ਸੌਸ ਨਾਲ ਖਾ ਲਓ, ਇਮਲੀ ਦੀ ਬਣਾ ਲਓ, ਜਿਹੜੀ ਵੀ ਬਣਾਉਣੀ ਬਣਾ ਕੇ ਤੁਸੀਂ ਉਹਦੇ ਨਾਲ ਖਾ ਸਕਦੇ ਹਾਂ। ਅਤੇ ਬਹੁਤ ਵਧੀਆ ਆਪਣੇ ਪਕੌੜੇ ਜਿਹੜੇ ਬਣ ਕੇ ਤਿਆਰ ਹੋਏ ਆ ਜੀ। ਲਓ ਜੀ, ਆਹ ਗੋਭੀ ਦੇ ਪਕੌੜੇ ਆ, ਇਹ ਆਲੂ ਦੇ ਪਕੌੜੇ ਆ, ਇਹ ਪਿਆਜ਼ ਦੇ ਪਕੌੜੇ ਆ, ਅਤੇ ਉਹ ਜਿਹੜੇ ਆ ਉਹ ਬ੍ਰੈਡ ਆਪਾਂ ਬਚਿਆ ਬੇਸਣ ਇਹਨਾਂ 'ਤੇ ਲਾਤਾ ਸੀ ਤਾਂ ਮੋਟੇ ਜਿਹੇ ਬਣੇ ਆ ਇਹ। ਅਤੇ ਆਲੋ ਦੇਖੋ ਸਾਰੇ ਪਕੌੜੇ ਜਿਹੜੇ ਬਿਲਕੁਲ ਵਧੀਆ ਬਣ ਕੇ ਤਿਆਰ ਹੋਏ ਆ। ਮਿਰਚਾਂ ਰੱਖਣ ਦਾ ਮੈਨੂੰ ਚੇਤਾ ਭੁੱਲ ਗਿਆ, ਆਪਾਂ ਬਾਅਦ 'ਚ ਪਲੇਟ 'ਚ ਰੱਖ ਲੈਂਦੇ ਹਾਂ।
ਅਤੇ ਇਹਨਾਂ ਦੇ ਉੱਤੇ ਆਪਾਂ ਥੋੜ੍ਹਾ ਥੋੜ੍ਹਾ ਚਾਟ ਮਸਾਲਾ ਪਾ ਦਿੰਦੇ ਹਾਂ, ਚਾਹੇ ਆਮਚੂਰ ਪਾ ਦਿਉ ਜਾਂ ਚਾਟ ਮਸਾਲਾ ਪਾ ਦਿਉ, ਇਹਦੇ ਨਾਲ ਟੇਸਟ ਇਹਨਾਂ ਦਾ ਵਧੀਆ ਬਣ ਜਾਂਦਾ ਆ। ਅਤੇ ਵੀਡੀਓ ਨੂੰ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਸਪੋਰਟ ਕਰੋ ਜੀ ਚੈਨਲ ਨੂੰ, ਧੰਨਵਾਦ ਸਾਰਿਆਂ ਦਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।